वाहे गुरु जी की फतेह। सतगुरु की पावन हजूरी दे विच बैठ करके काका जसप्रीत सिंह और बीबा राजबीर कौर जी दे आनंद कार्ज नूं सतगुरु की हजूरी दे अंदर आपां बैठ के दृष्टमान रूप दे विच देख रहे हां और नाल नाल अमृतमई गुरबाणी का कीर्तन सरवण करते हुए लावां दे पाठ नूं पढ़दे होया गुरबाणी गुरु की परिक्रमा करदे होया ये बच्चा ते बच्ची आनंद कार्ज के बंधन दे विच बज रहे हैं। आपां सारा परिवार जिथे आसीस दे रहे हां उत्थे नाल नाल गुरबाणी के महात्म नूं समझण का यतन कर रहे हां क्योंकि पातशाह फरमाउणा करदे ने। ये जिहड़ा संजोग अज दोनों परिवारां दा आपां देख रहे हां ये पूर्वला संजोग प्रगट हुंदा है। पिछले जन्मां दे विच थोड़ी थोड़ी पूंजी असी किसी ना किसी रूप दे विच परमात्मा नूं याद करदे हां, निर्गुण दे खजाने विच जमा कराउंदे हां, जिस नूं महाराज बचन करदे पूर्व जन्म परचून कमाए, हर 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 नाम प्यारे। जिवें जिवें थोड़ी थोड़ी पूंजी एकत्र हुंदी है ते उहदे तों साडा संजोग प्रगट हुंदा है। जदों असीं पिछले जन्मां विच परमेश्वर नूं आराधना करदे उहनूं याद करदे हाँ ये जिहड़े सवास निर्गुण दे खजाने विच जमा हुंदे ने ते जिन्हां दा ज़्यादा धन इकट्ठिया जमा हुंदा है ते जदों उहनां नूं मानस जन्म मिलदा ते उहनां दा पति पत्नी दा सहयोग बजदा है। महाराज सच्चे पातशाह गुरबाणी अंदर फरमाउणा करदे ने, मात पिता सुत बनिता इष्ट मीत अर भाई पूर्व जन्म के मिले संजोगी। असी पिछले जन्मां दे चलदे चलदे इस संसार दे विच कला दे युग दे विच जदों आउंदे हाँ मानस जन्म दे विच आउंदे हाँ इत्थे फिर साडा पूर्वला संजोग प्रगट हुंदा है। जिस तरह बीबा राजबीर कौर ते काका जसप्रीत सिंह जी दा ये पूर्वला संजोग प्रगट होया है। हुण ये संजोग आपां देखिया कि किस तरह ये प्रगट होण ते ये पति पत्नी दे रूप दे विच सतगुरु की हाजरी दे विच जुड़े ने। हुण महाराज सच्चे पातशाह दसदे कि ये पूर्वला संजोग तां प्रगट हो गया पर ये संजोग जिहड़ा है इस लोक विच प्रगट होया है। जे इन्हां ने इस संसार दे विच विचरदिआं विचरदिआं होर समा भगती करनगे कि ये देह तो बदेह हो के सुन मंडल दे विच जाके भी एक दूसरे नूं इसे तरह मिल सकते ने जिस तरह इत्थे मिलते हैं, तो जेड़े फिर दरगाह दे विच जाके मिलते ने उन्हां नूं असले असली पति पत्नी कहा जाता है। तो मारे समझाउंदे ने धन फिर ये ना आखिए जे बहन इकट्ठे होए एक जोत दोए मूर्ति धन फिर कही है सोए। तो जिस तरह बेटी बीबा राजबीर कौर गुरु दे नाल जुड़ के गुरु की मत नूं अपने जीवन दे विच ढाल के लिवदे रस्ते ते चल रहे हैं, तो काका जसप्रीत सिंह भी गुरु वाला बन के सच दे सन्मुख हो के उस सच दे निरंकार दे दर्शन करते हुए मेहनत कर रहे हैं। इस तरह जदों मन साडा गुरमत नूं दृढ़ करता है वह लिवदे रस्ते ते चलता है। लिवदा रस्ता जिहड़ा है उन्हूं निवृत्ति कर्म कहा जाता है। तो जदों मन लिवदे रस्ते नूं छड्ड दिंदा है धात दे रस्ते ते चलता है उस रस्ते नूं प्रवृत्ति कर्म कहिंदे ने। तो जिस तरह तुसीं लावां दे विच सरवण कर रहे सी कि साडी जिहड़ी सुरती है जदों माता दे उदर विच हुंदी है वह निवृत्ति कर्म दे नाल जुड़ी हुंदी है, भाव साडी सुरत शब्द नाल जुड़ी हुंदी है। जदों असी शब्द नालों टुटदे हाँ यह सुरत पाउण विच आ के प्रवेश हुंदी है, इथों धात दा रस्ता शुरू हो जाता है। जदों मन धात दे रस्ते ते चलदा वह प्रवृत्ति कर्म नूं दृढ़ करदा है, तो कर्म नूं दृढ़ करदिआं करदिआं
ਉਹ ਆਪਣੇ ਮਾਲਕ ਤੋਂ ਨਿਰੰਕਾਰ ਤੋਂ ਦੂਰ ਚਲੇ ਜਾਂਦਾ ਹੈ ਜਿਸ ਨੂੰ ਮਾਰੇ ਕਹਿੰਦੇ ਕਿਰਤ ਕਰਮ ਕੇ ਵਿਛੜੇ ਉਹ ਸ਼ਬਦ ਨਾਲ ਟੁੱਟ ਜਾਂਦਾ ਹੈ ਲਾਭ ਦਾ ਮਤਲਬ ਹੁੰਦਾ ਹੈ ਟੁੱਟਣਾ ਤੇ ਟੁੱਟ ਕੇ ਜੁੜਨਾ ਤਾਂ ਮਾਰੇ ਸਮਝਾਉਂਦੇ ਹਰ ਪਹਿਲੜੀ ਲਾਭ ਜਦੋਂ ਸੰਸਾਰ ਦੇ ਵਿੱਚ ਮਨ ਪ੍ਰਵੇਸ਼ ਹੋਇਆ ਸਾਡੀ ਸੁਰਤ ਸੰਸਾਰ ਵਿੱਚ ਆਈ ਇਹ ਸ਼ਬਦ ਨਾਲੋਂ ਟੁੱਟ ਜਾਂਦੀ ਹੈ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਜਦੋਂ ਸ਼ਬਦ ਨਾਲੋਂ ਵਿਛੋੜਾ ਪੈਂਦਾ ਪਾਉਣ ਵਿੱਚ ਆ ਕੇ ਮਿਲਦੀ ਇੱਥੋਂ ਪ੍ਰਵਿਰਤੀ ਕਰਮ ਦ੍ਰਿੜ ਹੋ ਜਾਂਦਾ ਹੈ ਹਰ ਪਹਿਲੜੀ ਲਾਭ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ ਉਹ ਪ੍ਰਵਿਰਤੀ ਕਰਮ ਨੂੰ ਦ੍ਰਿੜ ਕਰਦਿਆਂ ਕਰਦਿਆਂ ਇਹ ਸੁਰਤੀ ਧਰਮ ਨੂੰ ਦ੍ਰਿੜ ਕਰਨਾ ਛੱਡ ਜਾਂਦੀ ਹੈ ਦੂਰ ਚਲੀ ਜਾਂਦੀ ਹੈ ਅਤੇ ਜਦੋਂ ਕੋਈ ਪਿਆਰਾ ਮਿਲਦਾ ਹੈ ਉਹ ਗੁਰੂ ਦੀ ਸ਼ਰਨ ਵਿੱਚ ਲੈ ਕੇ ਆਉਂਦਾ ਹੈ ਅਤੇ ਬਾਣੀ ਦੁਆਰਾ ਜਦੋਂ ਬ੍ਰਹਮ ਦੀ ਵਿਚਾਰ ਹੁੰਦੀ ਹੈ ਸੁਰਤੀ ਨੂੰ ਭੇਦ ਲੱਗਦਾ ਹੈ ਕਿ ਮੇਰਾ ਅਸਲੀ ਜਿਹੜਾ ਮੂਲ ਹੈ ਉਹ ਬ੍ਰਹਮ ਹੈ ਸੱਚ ਹੈ ਜਿਸ ਵਿੱਚੋਂ ਮੈਂ ਪ੍ਰਗਟ ਹੋਈ ਹਾਂ ਅਤੇ ਫਿਰ ਉਸ ਨੂੰ ਭੇਦ ਖੁੱਲ੍ਹਦਾ ਬਾਣੀ ਬ੍ਰਹਮ ਵੇਦ ਧਰਮ ਦ੍ਰਿੜ ਹੋ ਜਦੋਂ ਬਾਣੀ ਦੁਆਰਾ ਭੇਦ ਖੁੱਲ੍ਹਦਾ ਹੈ ਕਿ ਮੇਰਾ ਅਸਲ ਜਿਹੜਾ ਮੂਲ ਹੈ ਉਹ ਤਾਂ ਬ੍ਰਹਮ ਹੈ ਅਤੇ ਮੈਂ ਬ੍ਰਹਮ ਨੂੰ ਮਿਲਣਾ ਸੀ ਮੈਂ ਤਾਂ ਕਰਮ ਨੂੰ ਦ੍ਰਿੜ ਕਰ ਲਿਆ ਹੈ ਮੈਂ ਤਾਂ ਨਿਰੰਕਾਰ ਨੂੰ ਮਿਲਣਾ ਸੀ ਜਿਸ ਤਰ੍ਹਾਂ ਜਦੋਂ ਬੱਚੀ ਛੋਟੀ ਹੁੰਦੀ ਹੈ ਉਹਨੂੰ ਪਰਿਵਾਰ ਦੇ ਵਿੱਚ ਨਹੀਂ ਪਤਾ ਕਿ ਮੈਂ ਅਗਲੇ ਘਰ ਜਾਣਾ ਹੈ ਜਿਵੇਂ ਜਿਵੇਂ ਉਹ ਸਿਆਣੀ ਹੁੰਦੀ ਹੈ ਮਾਤਾ ਪਿਤਾ ਸਮਝਾਉਂਦੇ ਨੇ ਅਤੇ ਤੇਰਾ ਇੱਕ ਦਿਨ ਵਿਆਹ ਕਰਨਾ ਤੂੰ ਅਗਲੇ ਘਰ ਜਾਣਾ ਹੈ ਉਸ ਨੂੰ ਫਿਰ ਭੇਦ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਮੈਂ ਨਵੇਂ ਘਰ ਜਾਣਾ ਮੈਂ ਇਸ ਘਰ ਨੂੰ ਛੱਡ ਜਾਣਾ ਹੈ ਜਦੋਂ ਬਾਣੀ ਦੁਆਰਾ ਭੇਦ ਖੁੱਲ੍ਹਦਾ ਹੈ ਵੀ ਆਹ ਸੰਸਾਰ ਮੇਰਾ ਨਹੀਂ ਹੈ ਮੈਂ ਕਰਮ ਨਾਲ ਬੱਝਾ ਹੋਇਆ ਪਰ ਮੈਂ ਬ੍ਰਹਮ ਦੇ ਨਾਲ ਜੁੜਨਾ ਹੈ ਸੁਰਤ ਨੇ ਨਿਰੰਕਾਰ ਪਰਮਾਤਮਾ ਦੇ ਵਿੱਚ ਅਭੇਦ ਹੋਣਾ ਹੈ ਸੁਰਤੀ ਦਾ ਅਸਲੀ ਜਿਹੜਾ ਪਤੀ ਹੈ ਉਹ ਪਰਮਾਤਮਾ ਹੈ ਨਿਰੰਕਾਰ ਹੈ ਪਰ ਉਹ ਸੁਰਤੀ ਉਹਦੇ ਨਾਲ ਕਿਵੇਂ ਪਿਆਰ ਪਾ ਸਕਦੀ ਹੈ ਉਹ ਫਿਰ ਮਾਤਾ ਪਿਤਾ ਬੱਚੀ ਨੂੰ ਚੰਗੇ ਗੁਣ ਸਿਖਾਉਂਦੇ ਨੇ ਫਿਰ ਜਿਹੜਾ ਗੁਰੂ ਹੈ ਉਹ ਸੁਰਤੀ ਨੂੰ ਧਰਮ ਦੇ ਰਸਤੇ 'ਤੇ ਤੋਰਦਾ ਹੈ ਬਾਣੀ ਬ੍ਰਹਮ ਵੇਦ ਧਰਮ ਦ੍ਰਿੜ ਹੋ ਉੱਥੋਂ ਭੇਦ ਖੁੱਲ੍ਹਦਾ ਵੀ ਕਰਮ ਦੇ ਨਾਲ ਨਾਲ ਧਰਮ ਨੂੰ ਵੀ ਦ੍ਰਿੜ ਕਰਨਾ ਹੈ ਤਾਂ ਜੋ ਮੇਰਾ ਉੱਧਰ ਦਾ ਰਸਤਾ ਵੀ ਖੁੱਲ੍ਹਦਾ ਜਾਵੇ ਇਹ ਜਿੱਥੇ ਮੈਂ ਪਾਪ ਕਰ ਰਹੀ ਹਾਂ ਇਹ ਮੇਰੇ ਖਤਮ ਹੋ ਜਾਣ ਬਾਣੀ ਬ੍ਰਹਮ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀ ਉਹ ਫਿਰ ਪੁੱਛਦੀ ਹੈ ਧਰਮ ਨੂੰ ਕਿਵੇਂ ਦ੍ਰਿੜ ਕਰਨਾ ਹੈ ਅਤੇ ਫਿਰ ਗੁਰੂ ਪੂਰਾ ਦੱਸਦਾ ਹੈ ਧਰਮ ਦ੍ਰਿੜੋ ਹਰ ਨਾਮ 'ਤੇ ਆਵੋ ਧਰਮ ਦ੍ਰਿੜ ਕਰਨਾ ਹੈ ਜਦੋਂ ਅਸੀਂ ਕਰਮ ਦੇ ਨਾਲ ਨਾਲ ਸਿਮਰਨ ਕਰਦੇ ਹਾਂ ਜਿਸ ਤਰ੍ਹਾਂ ਆਪਣੀ ਬੱਚੀ ਪਰਿਵਾਰ ਦੇ ਵਿੱਚ ਵਿਚਰਦਿਆਂ ਚੰਗੇ ਗੁਣ ਸਿੱਖਦੀ ਹੈ ਉਹਨੂੰ ਪਤਾ ਕਿ ਮੈਂ ਅਗਲੇ ਪਰਿਵਾਰ ਦੇ ਵਿੱਚ ਜਾਣਾ ਹੈ ਇਸੇ ਤਰ੍ਹਾਂ ਕਰਮ ਦੇ ਨਾਲ ਨਾਲ ਧਰਮ ਨੂੰ ਦ੍ਰਿੜ ਕੀਤਾ ਜਾਂਦਾ ਹੈ ਧਰਮ ਦ੍ਰਿੜ ਹੋ ਅਤੇ ਜਿਵੇਂ ਜਿਵੇਂ ਧਰਮ ਨੂੰ ਦ੍ਰਿੜ ਕੀਤਾ ਜਾਂਦਾ ਹਰ ਨਾਮ 'ਤੇ ਆਵੋ ਸਿਮਰਤ ਨਾਮ ਦ੍ਰਿੜਾਇਆ ਸਤਿਗੁਰ ਗੁਰ ਪੂਰਾ ਅਰਦ ਹੋ ਸਭ ਕਿਲਵਿਕ ਪਾਪ ਗਵਾਇਆ ਕਿਵੇਂ ਧਰਮ ਨੂੰ ਦ੍ਰਿੜ ਕਰਦੇ ਨੇ ਆਹ ਨਾਲ ਨਾਲ ਆਪਾਂ ਵੀ ਸਿੱਖਣਾ ਹੈ ਕਿਉਂਕਿ ਜਿਸ ਤਰ੍ਹਾਂ ਆਪਾਂ ਬੱਚੇ ਅਤੇ ਬੱਚੀ ਦਾ ਆਨੰਦਮਈ ਕਾਰਜ ਇਹ ਦੇਖ ਰਹੇ ਹਾਂ ਇਸੇ ਤਰ੍ਹਾਂ ਸਾਡੀ ਸੁਰਤੀ ਨੇ ਸ਼ਬਦ ਦੇ ਨਾਲ ਜੁੜ ਕੇ ਅਤੇ ਆਗਮ ਦੇ ਵਿੱਚ ਜਾਣਾ ਜਿੱਥੇ ਪਰਮਾਤਮਾ ਨੇ ਇਸ ਨੂੰ ਨਿੱਜ ਘਰ ਦੇ ਵਿੱਚ ਬਿਠਾਉਣਾ ਹੈ ਉਸ ਵਾਸਤੇ ਕਰਮ ਨਾਲ ਸੁਰਤੀ ਨੇ ਜਦੋਂ ਧਰਮ ਨੂੰ ਦ੍ਰਿੜ ਕਰਨਾ ਸਿਮਰਨ ਕਰਨਾ ਹੈ ਅਤੇ ਸਿਮਰਨ ਕਿਹਦਾ ਕਰਨਾ ਸਤਿਗੁਰ ਗੁਰ ਪੂਰਾ ਅਰਦ ਹੋ ਸਭ ਕਿਲ ਵਿਖ ਪਾਪ ਗਵਾਇਆ ਆਓ ਸਾਰੇ ਰਲ ਕੇ ਨਾਲੇ ਆਪਾਂ ਕਰਮ 'ਤੇ ਬੈਠੇ ਹਾਂ ਨਾਲੇ ਆਪਾਂ ਧਰਮ ਨੂੰ ਦ੍ਰਿੜ ਕਰੀਏ ਪਿਆਰ ਦੇ ਨਾਲ ਨੇਤਰ ਬੰਦ ਕਰਦੇ ਹੋਏ ਆਪਣੀ ਆਵਾਜ਼ ਵਿੱਚ ਧਿਆਨ ਰੱਖਦੇ ਹੋਏ ਆਪਾਂ ਗੁਰਮੰਤਰ ਦਾ ਜਾਪ ਕਰਨਾ ਹੈ ਸਾਰਿਆਂ ਨੇ ਇਹਨੂੰ ਕਹਿੰਦੇ ਨੇ ਧਰਮ ਦ੍ਰਿੜ ਕਰਨਾ ਆਓ ਸਾਰੇ ਜਣੇ ਪਿਆਰ ਦੇ ਨਾਲ ਵਾਹਿਗੁਰੂ ਵਾਹਿਗੁਰੂ ਸਿਮਰਤ ਨਾਮ ਦ੍ਰਿੜਾਇਆ ਸਤਿਗੁਰ ਗੁਰ ਪੂਰਾ ਅਰਦ ਹੋ ਸਭ ਕਿਲਵਿਖ ਪਾਪ ਗਵਾਇਆ ਜਿਸ ਤਰ੍ਹਾਂ ਬੱਚੀ ਚੰਗੇ ਗੁਣ ਧਾਰਨ ਕਰ ਲੈਂਦੀ ਹੈ ਅਤੇ ਜਦੋਂ ਜਵਾਨ ਅਵਸਥਾ ਵਿੱਚ ਆਉਂਦੀ
ਅਤੇ ਆਪਸ ਵਿੱਚ ਪਰਿਵਾਰ ਦੇਖਦੇ ਨੇ ਅਤੇ ਉਹ ਖੁਸ਼ ਹੁੰਦੇ ਨੇ ਵੀ ਇਹਨੇ ਗੁਣ ਚੰਗੇ ਧਾਰਨ ਕੀਤੇ ਨੇ। ਇਸੇ ਤਰ੍ਹਾਂ ਜਦੋਂ ਸੁਰਤੀ ਧਰਮ ਨੂੰ ਦ੍ਰਿੜ ਕਰਦੀ ਹੈ ਉਹਦੇ ਅੰਦਰੋਂ ਪਾਪ ਖਤਮ ਹੋ ਜਾਂਦੇ ਨੇ, ਮੈਲ ਉੱਤਰ ਜਾਂਦੀ ਹੈ ਅਤੇ ਜਦੋਂ ਮੈਲ ਉੱਤਰ ਗਈ ਉਹ ਸੁਰਤੀ ਪਰਮਾਤਮਾ ਨੂੰ ਚੰਗੀ ਲੱਗਣ ਲੱਗ ਜਾਂਦੀ ਹੈ ਅਤੇ ਜਦੋਂ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਪਸੰਦ ਕਰਦੇ ਨੇ ਸਭ ਤੋਂ ਪਹਿਲਾਂ ਮੂੰਹ ਮਿੱਠਾ ਕਰਦੇ ਨੇ। ਇਸੇ ਤਰ੍ਹਾਂ ਜਦੋਂ ਅੰਦਰੋਂ ਸੁਰਤੀ ਦੀ ਮੈਲ ਉੱਤਰ ਗਈ ਅਤੇ ਪਰਮਾਤਮਾ ਨੂੰ ਪਾਉਂਦੀ ਹੈ ਉਹ ਸਹਿਜ ਵਿੱਚ ਟਿਕਣੀ ਸ਼ੁਰੂ ਹੋ ਜਾਂਦੀ ਹੈ। ਸਹਿਜ ਅਵਸਥਾ ਹੈ ਜਿੱਥੇ ਇਹ ਪਾਉਣ ਰੁਕ ਜਾਂਦੀ ਹੈ। ਪਾਉਣ ਤੋਂ ਥੋੜ੍ਹਾ ਜਿਹਾ ਉੱਪਰ ਜਿਸ ਨੂੰ ਗੁਰਬਾਣੀ ਦੇ ਵਿੱਚ ਆਪਾਂ ਨੂੰ ਦੱਸਦੇ ਨੇ ਨਿਜ ਪਦ ਹੈ, ਸਹਿਜ ਦੇ ਵਿੱਚ ਧਿਆਨ ਲੱਗਣਾ ਸ਼ੁਰੂ ਹੋ ਜਾਂਦਾ ਹੈ ਅਤੇ ਸਹਿਜ ਵਿੱਚ ਜਦੋਂ ਸੁਰਤ ਬੈਠਦੀ ਕੀ ਹੁੰਦਾ ਹੈ, ਜਿਸਮ ਬੇਟੀ ਆ ਕੇ ਸਹਿਜ ਵਿੱਚ ਆਪਾਂ ਦੇਖਦੇ ਹਾਂ ਵੀ ਬੈਠਦੇ ਨੇ ਇੱਕ ਦੂਸਰੇ ਨੂੰ ਦੇਖਦੇ ਨੇ, ਕੀ ਹੁੰਦਾ ਹੈ? ਸਹਿਜ ਆਨੰਦ ਹੋਵਾ ਵਡਭਾਗੀ, ਮਨ ਹਰ ਹਰ ਮਿੱਠਾ ਲਾਇਆ। ਸਹਿਜ ਵਿੱਚੋਂ ਜਦੋਂ ਪਰਮਾਤਮਾ ਨੂੰ ਸੁਰਤ ਚੰਗੀ ਲੱਗਦੀ ਹੈ, ਭਾ ਜਾਂਦੀ ਹੈ, ਮੁੱਖ ਦੇ ਵਿੱਚ ਰਸ ਆਉਣ ਲੱਗ ਜਾਂਦਾ ਹੈ, ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਜਾਂਦਾ ਹੈ, ਮੂੰਹ ਮਿੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਉੱਥੋਂ ਫਿਰ ਪਹਿਲੀ ਲਾਭ ਸ਼ੁਰੂ ਹੁੰਦੀ ਹੈ, ਮਾਇਆ ਨਾਲੋਂ ਟੁੱਟਣਾ ਸੰਬੰਧ ਸ਼ੁਰੂ ਹੋ ਜਾਂਦਾ ਹੈ ਅਤੇ ਅਗਲੇ ਘਰ ਨੂੰ ਜਿਹੜਾ ਹੈ ਉਹ ਧਿਆਨ ਜੁੜਨਾ ਸ਼ੁਰੂ ਹੋ ਜਾਂਦਾ ਹੈ। ਹੁਣ ਆਮ ਮਨੁੱਖ ਜਿਹੜਾ ਕਰਮ ਨਾਲ ਬੱਝਾ ਹੈ ਉਹਨੂੰ ਅਗਲੇ ਘਰ ਦਾ ਨਹੀਂ ਪਤਾ, ਉਹਨੂੰ ਪਰਮਾਤਮਾ ਦਾ ਨਹੀਂ ਪਤਾ, ਉਹ ਨੱਚਣ ਖੇਡਣ ਅਤੇ ਕੌਣ ਦੇ ਵਿੱਚ ਲੱਗਾ ਹੋਇਆ ਹੈ। ਹੁਣ ਜਦੋਂ ਸਹਿਜ ਵਿੱਚ ਧਿਆਨ ਲੱਗਣਾ ਸ਼ੁਰੂ ਹੋ ਗਿਆ ਫਿਰ ਇੱਧਰੋਂ ਟੁੱਟਣੀ ਸ਼ੁਰੂ ਹੋ ਗਈ। ਸਹਿਜ ਆਨੰਦ ਹੋਵਾ ਵਡਭਾਗੀ, ਮਨ ਹਰ ਹਰ ਮਿੱਠਾ ਲਾਇਆ, ਜਨ ਕਹੇ ਨਾਨਕ ਲਾਭ ਪਹਿਲੇ, ਆਰੰਭ ਕਾਜ ਰਚਾਇਆ। ਹੁਣ ਸਹਿਜ ਵਿੱਚ ਧਿਆਨ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ। ਜਦੋਂ ਧਿਆਨ ਅੰਤਰਗਤ ਲੱਗਣਾ ਸ਼ੁਰੂ ਹੋ ਗਿਆ ਸਹਿਜ ਵਿੱਚ, ਜਿੱਥੇ ਪਾਉਣ ਰੁਕਦੀ ਹੈ ਨਾਭ ਘਾਟ ਤੋਂ ਅਗਲੇ ਪਾਸੇ, ਉੱਥੇ ਜਦੋਂ ਸੁਰਤ ਦਾ ਟਿਕਾਓ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਅੰਤਰਮੁਖੀ ਸਤਿਪੁਰਖ ਦੇ ਨਾਲ ਮਿਲਾਪ ਹੁੰਦਾ ਹੈ। ਸਤਿਪੁਰਖ ਹੈ ਜਿੱਥੇ ਆਪਣੇ ਅੰਦਰ ਅਨਹਦ ਸ਼ਬਦ ਪ੍ਰਗਟ ਹੋ ਰਿਹਾ ਹੈ, ਫਿਰ ਉੱਥੇ ਧਿਆਨ ਜੁੜਨਾ ਸ਼ੁਰੂ ਹੋ ਜਾਂਦਾ ਹੈ। ਜਦੋਂ ਬੇਟੀ ਦੀ ਬਾਹਰ ਆਪਾਂ ਦੇਖਦੇ ਹਾਂ ਮੰਗਣੀ ਹੋ ਜਾਂਦੀ ਹੈ, ਉਹਦਾ ਫਿਰ ਅਗਲੇ ਪਰਿਵਾਰ ਦੇ ਨਾਲ ਸੰਬੰਧ ਜੁੜ ਜਾਂਦਾ ਹੈ। ਹੁਣ ਕਈ ਦਫ਼ਾ ਉਹਨਾਂ ਦੀਆਂ ਗੱਲਾਂ ਸੁਣਦੀ ਹੈ, ਉਹਨਾਂ ਬਾਰੇ ਧਿਆਨ ਰੱਖਦੀ ਹੈ। ਇਸੇ ਤਰ੍ਹਾਂ ਜਦੋਂ ਸਹਿਜ ਵਿੱਚ ਧਿਆਨ ਲੱਗਣਾ ਸ਼ੁਰੂ ਹੋ ਗਿਆ ਅਤੇ ਅੰਦਰੋਂ ਜਿਹੜਾ ਸਤਿਪੁਰਖ ਹੈ ਉਹਦੀ ਆਵਾਜ਼ ਸੁਣਨੀ ਸ਼ੁਰੂ ਹੋ ਜਾਂਦੀ ਹੈ। ਅਤੇ ਕਿੱਥੇ ਧਿਆਨ ਲੱਗਦਾ? ਸਤਿਪੁਰਖ ਅਕਾਲ ਮੂਰਤ ਹਿਰਦੇ ਧਰੋ ਧਿਆਨ, ਨਾਮ ਨਿਧਾਨ ਲਾਭ ਵਸਤ ਨਾਨਕ ਇਹ ਪ੍ਰਵਾਨ। ਉਹ ਧਿਆਨ ਫਿਰ ਅੰਤਰਮੁਖੀ ਹੋਣਾ ਸ਼ੁਰੂ ਹੋ ਜਾਂਦਾ ਹੈ। ਅੰਦਰ ਜਿਹੜਾ ਨਾਮ ਚੱਲ ਰਿਹਾ ਹੈ ਉਹ ਨਾਮ ਦੀਆਂ ਧੁਨਾਂ ਸੁਣਾਈ ਦੇਣੀਆਂ ਸ਼ੁਰੂ ਹੋ ਜਾਂਦੀਆਂ ਨੇ, ਭਾਵ ਕਿ ਉਸ ਘਰ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਉੱਥੋਂ ਦੂਸਰੀ ਲਾਂ ਸ਼ੁਰੂ ਹੁੰਦੀ ਹੈ, ਹਰ ਦੂਜੜੀ ਲਾਂ, ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ, ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ ਆਤਮ ਰਾਮ ਪਸਾਰਿਆ ਸਵਾਮੀ ਸਰਬ ਰਿਆ ਭਰਪੂਰੇ, ਅੰਤਰ ਬਾਹਰ ਹਰ ਪ੍ਰਭੇ ਕੋ ਮਿਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਮ ਚਲਾਈ ਅਨਹਦ ਸ਼ਬਦ ਵਜਾਏ। ਸਹਿਜ ਵਿੱਚੋਂ ਫਿਰ ਬੈਠੇ ਹੋਇਆਂ ਅਨਹਦ ਬਾਣੀ ਦੀਆਂ ਬਹੁਤ ਮਿੱਠੀਆਂ ਮਿੱਠੀਆਂ ਧੁਨਾਂ ਸੁਣਾਈ ਦੇਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਉਹ ਕਿੱਥੇ ਚੱਲ ਰਹੀਆਂ ਨੇ? ਆਪਣੀ ਇਸ ਕਾਇਆ ਦੇ ਅੰਦਰ, ਜਿਸ ਤਰ੍ਹਾਂ ਗੁਰਮੁਖ ਪਿਆਰੇ ਆਪਾਂ ਨੂੰ ਕੀਰਤਨ ਸਰਵਣ ਕਰਾ ਰਹੇ ਨੇ, ਅਰਾਗ ਵਿਦਿਆ ਬੜੇ ਪਿਆਰ ਨਾਲ ਆਪਾਂ ਸਰਵਣ ਕਰ ਰਹੇ ਸੀ। ਇਸੇ ਤਰ੍ਹਾਂ ਜਦੋਂ ਧਿਆਨ ਅੰਤਰਮੁਖੀ ਲੱਗਦਾ ਹੈ ਤਾਂ ਸਾਡੇ ਅੰਦਰ ਇੱਕ ਤਰ੍ਹਾਂ ਰਾਗ ਚੱਲਦਾ ਹੈ। ਮਾਰੇ ਗੁਰਬਾਣੀ ਸਮਝਾਉਂਦੇ ਨੇ, ਸੁਖਮਨ ਕੇ ਘਰ ਰਾਗ ਸੁਣ ਸੁਣ ਮੰਡਲ ਲਿਵ ਲਾਏ। ਆਪਣੇ ਅੰਦਰ ਜਿੱਥੇ ਸੁਖਮਨਾ ਹੈ, ਸੁਖਮਨਾ ਦੇ ਵਿੱਚ ਉਹ ਲਗਾਤਾਰ ਰਾਗ ਚੱਲ ਰਿਹਾ, ਸ਼ਬਦ ਵੱਜ ਰਿਹਾ ਹੈ। ਜਦੋਂ ਉਹ ਸ਼ਬਦ ਸੁਣਨਾ ਸ਼ੁਰੂ ਹੋ ਜਾਂਦਾ ਉਹਦੀਆਂ ਧੁਨੀਆਂ ਕਿਹੋ ਜਿਹੀਆਂ ਨੇ? ਰਬਾਬ, ਪਖਾਵਜ, ਤਾਲ, ਘੁੰਗਰੂ, ਅਨਹਦ ਸ਼ਬਦ ਵਜਾਵੇ, ਤੇਰਾ ਜਨ
ਨਿਰਤ ਕਰੇ ਗੁਣ ਗਾਵੇ। ਤਰ੍ਹਾਂ ਤਰ੍ਹਾਂ ਦੀਆਂ ਧੁਨੀਆਂ ਉਹ ਸ਼ਬਦ ਉਹ ਨਾਦ ਸੁਣਾਈ ਦੇਣਾ ਸ਼ੁਰੂ ਹੋ ਜਾਂਦਾ ਹੈ। ਹੌਲੀ ਹੌਲੀ ਜਦੋਂ ਉਹ ਸ਼ਬਦ ਇੱਕ ਰਸ ਹੁੰਦਾ ਹੈ ਉਹ ਸਹਿਜ ਧੁਨ ਬਣ ਜਾਂਦੀ ਹੈ ਅਤੇ ਜਿੱਥੇ ਉਹ ਸਹਿਜ ਧੁਨ ਪ੍ਰਗਟ ਹੁੰਦੀ ਹੈ ਉਹਨੂੰ ਦਰ ਕਹਿ ਦਿੱਤਾ ਹੈ। ਉੱਥੇ ਫਿਰ ਸੁਰਤੀ ਉਸ ਦਰ ਦੇ ਉੱਪਰ ਆ ਕੇ ਬੈਠ ਜਾਂਦੀ ਹੈ, ਪਰ ਹਾਲੇ ਦਰ ਨਹੀਂ ਖੁੱਲ੍ਹਾ, ਪਰਮੇਸ਼ਰ ਨੇ ਅੰਦਰ ਨਹੀਂ ਬੁਲਾਇਆ, ਮਿਲਾਪ ਨਹੀਂ ਹੋਇਆ ਅਤੇ ਵਿਰਾਗੀ ਹੋ ਜਾਂਦੀ ਹੈ। ਇੱਕ ਪਾਸੇ ਮਿਲਾਪ ਹੈ, ਚਾਓ ਹੈ, ਦੂਸਰੇ ਪਾਸੇ ਅੰਦਰ ਤੜਫ ਵੱਧ ਰਹੀ ਹੈ ਕਿ ਹੁਣ ਮਾਲਕ ਦਰਸ਼ਨ ਦੇ। ਉੱਥੋਂ ਫਿਰ ਤੀਸਰੀ ਲਾਂਭ ਪ੍ਰਗਟ ਹੁੰਦੀ ਹੈ, ਹਰ ਤੀਜੜੀ ਲਾਭ ਮਨ ਚਾਓ ਪਿਆ ਬੈਰਾਗੀਆ ਬਲਰਾਮ ਜੀਓ। ਹੁਣ ਅੰਦਰ ਵਿਰਾਗ ਹੈ, ਅੰਦਰ ਚਾਓ ਵੀ ਹੈ ਵੀ ਹੁਣ ਮਿਲਾਪ ਹੋਵੇ ਅਤੇ ਜਿਹੜੇ ਮਿਲੇ ਹੋਏ ਨੇ ਉਹਨਾਂ ਦੇ ਨਾਲ ਸੰਪਰਕ ਕਰਦੀ ਪੁੱਛਦੀ ਹੈ ਅਤੇ ਜਿਹੜੇ ਮਿਲੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ। ਉਹਦੇ ਸੰਤ ਜਨਾ ਮੇਲ ਹਰ ਪਾਇਆ ਵਡਭਾਗੀਆ ਬਲਰਾਮ ਜੀਓ। ਜਦੋਂ ਸੰਤਾਂ ਕੋਲ ਜਾਂਦੀ ਹੈ ਪੁੱਛਦੀ ਹੈ ਕਿ ਮੈਨੂੰ ਮਿਲਾ ਦਿਓ, ਮੇਰੇ ਤੋਂ ਹੁਣ ਪਤੀ ਪਰਮੇਸ਼ਰ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਕਿਰਪਾ ਕਰੋ ਮੇਰਾ ਮਿਲਾਪ ਹੋ ਜਾਏ। ਉਸ ਦਰ ਦੇ ਉੱਪਰ ਕਿੰਨੀ ਤੜਫ ਹੈ, ਕਿੰਨਾ ਵਿਰਾਗ ਹੈ ਅਤੇ ਮਹਾਰੇ ਸੱਚੇ ਪਾਤਸ਼ਾਹ ਦੱਸਦੇ ਨੇ ਕਿ ਜਿਹੜੀ ਸੁਰਤੀ ਦਰ 'ਤੇ ਗਈ ਇੱਕ ਪਲ ਉਹਦੇ ਤੋਂ ਰਿਹਾ ਨਹੀਂ ਜਾਂਦਾ ਕਿ ਹੁਣ ਕਿਵੇਂ ਨਾ ਕਿਵੇਂ ਉਸ ਮਾਲਕ ਦੇ ਪਰਮੇਸ਼ਰ ਦੇ ਪਿਆਰੇ ਦੇ ਪਰਮਾਤਮਾ ਦੇ ਦਰਸ਼ਨ ਹੋ ਜਾਣ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁੱਖ ਬੋਲੀ ਹਰ ਬਾਣੀ, ਉਹਦੇ ਜਿਹੜੇ ਬਚਨ ਨੇ ਉਹ ਪਰਮੇਸ਼ਰ ਦੇ ਹੀ ਹੋ ਜਾਂਦੇ ਨੇ। ਉਹ ਦੁਬਧਾ ਦੇ, ਈਰਖਾ ਦੇ, ਨਫ਼ਰ ਦੇ, ਨਿੰਦਿਆ ਦੇ ਬਚਨ ਛੱਡਣੇ ਸ਼ੁਰੂ ਕਰ ਦਿੰਦੀ ਹੈ, ਉਹਦਾ ਪਰਮੇਸ਼ਰ ਦੇ ਨਾਲ ਪੱਲਾ ਜੁੜ ਜਾਂਦਾ ਹੈ। ਜੋ ਤੁਸੀਂ ਸਰਵਣ ਕਰ ਰਹੇ ਸੀ ਪੱਲੇ ਦਾ ਸ਼ਬਦ, ਸਭੇ ਸਾਕ ਕੁੜਾਵੇ ਡਿੱਠੇ, ਹੱਬੇ ਸਾਕ ਕੁੜਾਵੇ ਡਿੱਠੇ ਤਾਂ ਪੱਲੇ ਤੈਂਦੇ ਲੱਗ ਗਈ। ਉਹ ਸੁਰਤੀ ਨੂੰ ਪਤਾ ਲੱਗ ਗਿਆ ਵੀ ਜੇ ਮੈਂ ਦੁਬਧਾ ਵਿੱਚ ਚਲੀ ਗਈ, ਨਫ਼ਰਤ ਵਿੱਚ ਚਲੀ ਗਈ, ਇਹ ਵਕਾਰਾਂ ਵਿੱਚ ਚਲੀ ਗਈ ਤਾਂ ਇਹਨਾਂ ਨੇ ਮੇਰਾ ਸਾਥ ਨਹੀਂ ਦੇਣਾ। ਉਹ ਨਿੰਦਿਆ ਚੁਗਲੀ ਸਭ ਛੱਡ ਦਿੰਦੀ ਹੈ, ਪਰਮੇਸ਼ਰ ਦੇ ਦਰ ਦੇ ਉੱਪਰ ਬੈਠੀ ਰਹਿੰਦੀ ਹੈ, ਉਹਦੇ ਸ਼ਬਦ ਦੇ ਨਾਲ ਜੁੜੀ ਰਹਿੰਦੀ ਹੈ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁੱਖ ਬੋਲੀ ਹਰ ਬਾਣੀ, ਅਤੇ ਹਰ ਵਕਤ ਮਾਲਕ ਦੇ ਮੁੱਖ ਦੇ ਜਿਹੜੇ ਬਚਨੇ ਸੁਣਦੀ ਹੈ ਅਤੇ ਮੁੱਖ ਦੇ ਜਿਹੜੇ ਬਚਨੇ ਦੂਸਰਿਆਂ ਨੂੰ ਸੁਣਾਉਂਦੀ ਹੈ। ਸੰਤ ਜਨਾ ਵਡਭਾਗੀ ਪਾਇਆ ਹਰ ਕਥੀਏ ਅਕਥ ਕਹਾਣੀ, ਉਹ ਫਿਰ ਅਕਥ ਦੀਆਂ ਗੱਲਾਂ, ਪਰਮੇਸ਼ਰ ਦੇ ਮਿਲਾਪ ਦੀਆਂ ਜਿਹੜੀਆਂ ਗੱਲਾਂ ਹੈ ਉਹ ਸੁਣਦੀਆਂ ਉਹਨੂੰ ਚੰਗੀਆਂ ਲੱਗਦੀਆਂ ਨੇ, ਉਹਨੂੰ ਇੱਧਰ ਉੱਧਰ ਦੀਆਂ ਗੱਲਾਂ ਸੁਣਨੀਆਂ ਚੰਗੀਆਂ ਨਹੀਂ ਲੱਗਦੀਆਂ। ਜੇ ਕੋਈ ਹੋਰ ਗੱਲ ਸੁਣਾਉਣੀ ਚਾਹੁੰਦਾ ਹੈ ਉਹ ਕਹਿੰਦੀ ਤੁਸੀਂ ਚੁੱਪ ਕਰ ਜਾਓ, ਮੈਨੂੰ ਕੋਈ ਉਹਦੀ ਗੱਲ ਸੁਣਾਓ। ਚੁੱਪੇ ਚੰਗੀ ਨਾਨਕਾ ਬਿਣ ਨਾਵੇਂ ਮੂੰਹ ਗੰਦ, ਜੇ ਉਹਦੇ ਪਰਮੇਸ਼ਰ ਦੇ ਨਾਮ ਤੋਂ ਬਗੈਰ ਕੋਈ ਗੱਲ ਨਿਕਲਦੀ ਉਹਦੀ ਅੱਛੀ ਨਹੀਂ ਹੈ। ਮੈਨੂੰ ਕੋਈ ਪ੍ਰੀਤਮ ਦੀ ਗੱਲ ਸੁਣਾਓ, ਮੇਰੇ ਪਿਆਰੇ ਦੀ ਗੱਲ ਸੁਣਾਓ, ਜਾਂ ਮੈਨੂੰ ਉਹਦੇ ਨਾਲ ਮਿਲਾ ਦਿਓ। ਹੁਣ ਕਿੰਨੀ ਤੜਫ ਹੈ, ਕਿੰਨਾ ਵਿਰਾਗ ਹੈ, ਇੱਕ ਪਲ ਵੀ ਉਹਦੇ ਤੋਂ ਬਿਨਾਂ ਰਿਹਾ ਨਹੀਂ ਜਾਂਦਾ। ਇੱਕ ਘੜੀ ਦਿਨਸ ਮੁੱਕ ਬਹੁਤ ਦਿਹਾਰੇ, ਮਨ ਨਾ ਰਹੇ ਕੈਸੇ ਮਿਲੂ ਪਿਆਰੇ। ਕਿੰਨੀ ਤੜਫ ਹੈ, ਇਹ ਉਹ ਸੁਰਤੀ ਦੀ ਹੈ ਜਿਹੜੀ ਨਿੱਜ ਸੁਣ ਵਿੱਚ ਚਲੀ ਗਈ ਹੈ। ਨਿੱਜ ਸੁਣ 'ਤੇ ਜਾ ਕੇ ਜਿੱਥੇ ਆਪਾਂ ਕਈ ਦਫ਼ਾ ਗੁਰਮੁਖਾਂ ਦੀ ਰਸਨਾ ਤੋਂ ਸ਼ਬਦ ਸਰਵਣ ਕਰਦੇ ਹਾਂ, ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ 'ਤੇ ਆਈ, ਉਹ ਨਿੱਜ ਸੁਣ ਦਾ ਸ਼ਬਦ ਹੈ ਤੀਸਰੀ ਲਾਂ ਦਾ, ਜਿੱਥੇ ਇਹ ਜਿਹੜੀ ਸੁਰਤ ਨਿੱਜ ਸੁਣ ਵਿੱਚ ਦਰਦ ਬੈਠੀ ਹੋਈ ਹੈ, ਬੇਨਤੀਆਂ ਜੋਦੜੀਆਂ ਕਰ ਰਹੀ ਹੈ। ਇੱਕ ਪਲ ਦਿਨਸ ਮੁੱਕ ਕਬੂ ਨਾ ਬਿਹਾਵੇ, ਦਰਸ਼ਨ ਕੀ ਮਨ ਆਸ ਕਨੇਰੀ, ਐਸਾ ਕੋਈ ਸੰਤ ਮੁੱਕ ਪਿਰਿਆ ਮਿਲਾਵੇ, ਕੋਈ ਮਿਲਾ ਦੇ ਤੜਫ ਹੈ ਰਿਹਾ ਨਹੀਂ ਜਾਂਦਾ। ਕਿਉਂ? ਕਿਉਂਕਿ ਉਹ ਸਹਿਜ ਧੁਨ ਲਗਾਤਾਰ ਸੁਣਾਈ ਦੇ ਰਹੀ ਹੈ। ਉਹ ਜਿਹੜੀ ਸਹਿਜ ਧੁਨ ਸੁਣ ਰਹੀ ਹੈ ਉਹ ਪਰਮੇਸ਼ਰ ਦੀ ਆਵਾਜ਼ ਹੈ, ਪਰ ਪਰਮੇਸ਼ਰ ਦੀ ਆਵਾਜ਼ ਸੁਣ ਰਹੀ ਦਿਖਾਈ ਨਹੀਂ ਦੇ ਰਿਹਾ। ਅੰਦਰ ਤੜਫ ਹੈ, ਮਨ ਵਿਰਾਗੀ ਹੋ ਗਿਆ ਹੈ, ਅੰਦਰ ਚਾਉ ਵੀ ਹੈ, ਹਿਰਦੇ ਹਰ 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 ਧੁਨ ਉਪਜੀ, ਹਰ ਜਪੀਏ ਮਸਤਕ ਭਾਗ ਜੀਓ। ਇਹ ਜਿਹੜੀ ਹਰ ਧੁਨ ਹੈ ਇਹ ਲਗਾਤਾਰ ਇੱਥੇ ਚੱਲ ਰਹੀ ਹੈ ਆਪਣੇ, ਜਿਸ ਨੂੰ ਮਹਾਰੇ ਸੱਚੇ ਪਾਤਸ਼ਾਹ
गुरबाणी अंदर समझाते हैं भी कितने वो चल रही है, किस दर पर बैठना है। पूर्व जन्म हम तुमरे सेवक, अब तो मेटिया न जाई, तेरे द्वारे धुन सहज की, माथे मेरे दगाई। वो जिहड़ी सहज धुन है जिन्हों गुरबाणी दे विच परमेश्वर की आवाज़ कहिंदे ने, तेरा मुख सहावा जियो सहज धुन बाणी। वो धुन बाणी जदों अनहद बाणी सुन लग गई तो अंदर सुरत वरागी, एक पल नहीं रहा जांदा दर्शन दिओ। उत्थे बेनतियां ते जोदरियां ने, शिंगार कीता होया है, इंतजार विच बैठी हुई है, ते मालिक किरपा करे। दर्शन की मन आस कनेरी, ऐसा कोई संत मोको पिरिया मिलावे। ते हौली हौली तड़फ वधदी है, जिस तरह भाई साहब चार युगां दा भेद दे रहे सी, ओह चार पहर जिहड़े ने उहदे चार पहर चौ युग समाने रहण भई तो अंत न जाने। हुण अंदर तड़फ वधदी है, वराग वध रहा है, हुण मालिक दर ते बैठा देख रहा है। हिरदे हर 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 तुन उपजी, हर जपिए मस्तक भाग जियो, जन नानक बोलै तीजी लावै, उपजै मन वैराग जियो। ते वरागी है इतों, फिर मालिक ने किरपा की ते दर खोल दिता, ते जदों दर खुला प्रकाश हो गया, दर्शन होए ने। ते कैसी अवस्था बनी, सतगुर शब्द हजारों दीपा, बिनस्यो अंधकार ते मंदर रतन कोठड़ी खुली अनुपा। मालिक खुश होए ने, दर खुला ते अंदर शेज लगी हुई ते बुला लिया है। किथे सहज गुफा में आसन बांधिया, जोत स्वरूप अनाहद वाजिया। जिथे सहज गुफा दे विच आसन लगा होया ते जिथे आप बैठे हुए ने, फिर सुरत नूं उत्थे बुला लैंदे ने। ते जदों उत्थे बुलाया, हर चौथड़ी लाव, मन सहज पया, हर पाया बलराम जीओ। ते जदों सुरत जाके मिली, वो अमृत सज्जन है, ते देखिया प्रकाश ही प्रकाश है। उहदे लोयन देख रहे विस्मादी, चित अदृश्य लगाए, अदृश्य सदा रहे निरालम, ज्योति ज्योत मिलाए। प्रकाश ही प्रकाश है, देखते रह गए लोयन जिहड़े सी, वो देखते इन्ना सोहना है, उहदे ने नेत्रां विच नेत्र मिल गए। लोयन रते लोयनी कन्नी सुरत समाए, ते अमृत सज्जन नूं देखदिआं ही मन तन जिहड़ा सी अमृत दे नाल भर गया। हर चौथड़ी लाव, मन सहज पिया, हर पाया बलराम जीओ, गुरमुख मिलिया सुभाए, हर मन तन मीठा लाया बलराम जीओ। हर मीठा लाया मेरे प्रभ पाया, अन दिन हरले बुलाई, मन चिंदिया फल पाया स्वामी, हर नाम वजी वधाई। हिरदे हिरद ऐसी अवस्था विच उहदे, ये परमेश्वर ने आप ही सारी बणत बनाई है। आप ही कोई गुरमुख मिले, उस संगत विच लै के गुरु ने किरपा कर दिती ते मिलाप बख्शिश हो गया। हर प्रभ ठाकर काज रचाया, तन हिरदे नाम वगासी, जा नानक बोलै चौथी लावे, हर पाया प्रभ अविनासी। पूर्ण पुरख दे नाल मिलाप हो गया, विआह हो गया। मेरे बाबला गुरमुखे हरि नूं, परमेश्वर नूं, परमात्मा नूं, निराकार नूं पा लिया है, उहदे नाल मिलाप हो गया है। ऐसी अवस्था में जिहड़ी सुरती उहदे नाल मिलाप कर लिया, उहनूं फिर सुहागण कहिंदे ने। ते मारे कहिंदे ने, उह सुहागणी जिहड़ी सुरती है उह हर वक्त उस पति परमेश्वर दे नाल जुड़ के रहिंदी है। ये गुरु रामदास जी ने यह सानू सीधा इत्थों निज पद तो सीधा ही ब्रह्म दे विच मिलाप करन दा रस्ता दस्सिया है। उन्हां तो पहलां जिस तरह भाई साहब तो तुसीं सरवण कर रहे सी, पहले समयां दे विच जिहड़े विआह हुंदे सी उह बेदी दुआले फेरे हुंदे सी, भाव कि अग बाल के उहदे दुआले फेरे लै जांदे सी, ते उहदा भेद दित्ता सी जो अपनी नाभी है, नाभी ते जिथे सुखमन
ਦਾ ਦਰ ਖੁੱਲ੍ਹਾ ਹੈ, ਇਹ ਕਦੀ ਬੰਦ ਹੁੰਦਾ ਅਤੇ ਖੁੱਲ੍ਹਦਾ ਹੈ। ਉੱਥੋਂ ਬ੍ਰਹਮ ਅਗਨ ਪ੍ਰਗਟ ਹੁੰਦੀ ਹੈ। ਹੁਣ ਉਹ ਬ੍ਰਹਮ ਅਗਨ ਜਿਹੜੀ ਹੈ ਉਹਦੇ ਦੁਆਲੇ ਸੁਰਤੀ ਜਦੋਂ ਫਿਰ ਬੈਠਦੀ ਸੀ, ਇੱਥੋਂ ਫਿਰ ਸ਼ਬਦ ਵਿਆਹ ਕੇ ਲੈ ਕੇ ਜਾਂਦਾ ਸੀ ਉਸਨੂੰ। ਉਹ ਫਿਰ ਸਾਨੂੰ ਭਗਤ ਕਬੀਰ ਜੀ ਨੇ ਉਸ ਵਿਆਹ ਦੇ ਬਾਰੇ ਦੱਸਿਆ ਹੋਇਆ ਹੈ ਕਿ ਕਿਸ ਤਰ੍ਹਾਂ ਜੀਵ ਉਦੋਂ ਪਰਮੇਸ਼ਰ ਨਾਲ ਮਿਲਾਪ ਕਰਦੇ ਹੁੰਦੇ ਸੀ। ਜਿਸ ਤਰ੍ਹਾਂ ਹੁਣ ਆਪਾਂ ਸਾਰਾ ਪਰਿਵਾਰ ਬੈਠੇ ਹਾਂ, ਪਹਿਲਾਂ ਆਪਾਂ ਦੇਖਿਆ ਵੀ ਆਪਣੇ ਕੱਪੜੇ ਜਿਹੜੇ ਨੇ ਉਹ ਸੋਹਣੇ ਹੋਣੇ ਚਾਹੀਦੇ ਨੇ। ਵਿਆਹ ਤੋਂ ਪਹਿਲਾਂ ਕਈ ਰੰਗਾਉਣੇ ਸ਼ੁਰੂ ਕਰ ਦਿੰਦੇ ਨੇ, ਅੱਜ ਪਹਿਲਾਂ ਸਵਾਉਣੇ ਸ਼ੁਰੂ ਕਰ ਦਿੰਦੇ ਨੇ। ਇਸੇ ਤਰ੍ਹਾਂ ਜਦੋਂ ਸੁਰਤੀ ਨੇ ਉੱਥੇ ਦਰ 'ਤੇ ਜਾਣਾ, ਪਹਿਲਾਂ ਮਨ ਨੂੰ ਰੰਗਣਾ ਹੈ ਅਤੇ ਮਨ ਨੂੰ ਰੰਗ ਕੇ ਨਾਮ ਦੇ ਕੱਪੜੇ ਦੇ ਵਿੱਚ ਉਹ ਕੱਪੜਾ ਪਹਿਨਣਾ, ਫਿਰ ਸੁਰਤੀ ਨੇ ਦਰ 'ਤੇ ਬੈਠਣਾ। ਉਹਨੂੰ ਫਿਰ ਉੱਥੋਂ ਸ਼ਬਦ ਵਿਆਉਣ ਵਾਸਤੇ ਆਉਂਦਾ ਸੀ ਅਤੇ ਉਹ ਕਿਸ ਤਰ੍ਹਾਂ ਵਿਆਹ ਹੁੰਦਾ ਸੀ ਉਹ ਵੀ ਫਿਰ ਸਾਨੂੰ ਦੱਸਿਆ ਹੋਇਆ ਹੈ। ਤਨ ਰਹਿਣੀ ਮਨ ਪੁਨਰ ਉਪਕਰ ਹਉ ਪਾਂਚੋ ਤੱਤ ਬਰਾਤੀ, ਰਾਮ ਰਾਏ ਸੋ ਦੁਲਹੋ ਪਾਇਓ ਆਤਮ ਤੇ ਰੰਗ ਰਾਤੀ। ਗਾਓ ਗਾਓਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਜਦੋਂ ਸੁਰਤੀ ਨਾਮ ਦੇ ਵਿੱਚ ਰੰਗੀ ਜਾਂਦੀ ਹੈ, ਇਹ ਗਿਆਨ ਇੰਦਰੀਆਂ ਖੁਸ਼ੀ ਦੇ ਗੀਤ ਗਾਉਣੇ ਸ਼ੁਰੂ ਕਰ ਦਿੰਦੀਆਂ ਨੇ ਅਤੇ ਜਦੋਂ ਗਿਆਨ ਇੰਦਰੀਆਂ ਖੁਸ਼ੀ ਦੇ ਗੀਤ ਗਾਉਂਦੀਆਂ, ਫਿਰ ਨਾਭ ਘਾਟ 'ਤੇ ਸੁਰਤ ਜਾ ਕੇ ਟਿਕਦੀ ਹੈ। ਨਾਭ ਕਮਲ ਮੈਂ ਆਸ, ਨਾਭ ਕਮਲ ਜਿੱਥੇ ਹੈ ਉੱਥੇ ਜਾ ਕੇ ਸੁਰਤੀ ਨੇ ਆਸਨ ਲਾਉਣਾ ਹੁੰਦਾ ਹੈ। ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਨਾਭ ਕਮਲ ਮੈਂ ਬੇਦੀ ਰਚ ਲੈ, ਬ੍ਰਹਮ ਗਿਆਨ ਉਚਾਰਾ, ਰਾਮ ਰਾਏ ਸੋ ਭਵਰ ਲਿਓ ਅਸਵਡ ਭਾਗ ਹਮਾਰਾ। ਉੱਥੋਂ ਫਿਰ ਕਿਵੇਂ ਵਿਆਹ ਕੇ ਲੈ ਕੇ ਜਾਂਦੇ ਨੇ, ਉਸ ਵਿਆਹ ਨੂੰ ਕੌਣ ਦੇਖਦਾ ਹੈ? ਜਿਸ ਤਰ੍ਹਾਂ ਆਪਾਂ ਸਾਰੇ ਪਰਿਵਾਰ ਬੱਚੇ ਬੱਚੀ ਦੇ ਆਨੰਦ ਕਾਰਜ ਨੂੰ ਦੇਖਣ ਵਾਸਤੇ, ਅਸੀਸ ਦੇਣ ਵਾਸਤੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹਾਂ, ਜਦੋਂ ਸੁਰਤ ਸ਼ਬਦ ਨਾਲ ਜੁੜਦੀ ਹੈ ਤਾਂ ਦੇਵ ਲੋਕ ਦੇ ਵਿੱਚ ਜਿੰਨੇ ਵੀ ਜੀਵ ਨੇ ਉਹ ਦੇਖਦੇ ਨੇ। ਸੁਰ ਨਰ ਮੁਨਜਨ ਕੌਤਕ ਆਏ, ਕੋੜ 33 ਉਜਾਨਾ, ਕਹੋ ਕਬੀਰ ਮੋਏ ਵਿਆਹੇ ਚੱਲੇ ਹੈ ਪੁਰਖ ਏਕ ਭਗਵਾਨਾ। ਇਸਾ ਫਿਰ ਉਹ ਸੁਰਤ ਨੂੰ ਸ਼ਬਦ ਦੁਆਰਾ ਵਿਆਹ ਕੇ ਪਰਮਾਤਮਾ ਆਪਣੇ ਘਰ ਲੈ ਕੇ ਜਾਂਦਾ ਹੈ, ਉਹਨੂੰ ਸੁਹਾਗਣ ਕਹਿੰਦੇ ਨੇ। ਇਸ ਵਾਸਤੇ ਆਪਾਂ ਕੋਸ਼ਿਸ਼ ਕਰਨੀ ਹੈ ਜਿੱਥੇ ਆਪਾਂ ਦ੍ਰਿਸ਼ਟਮਾਨ ਰੂਪ ਦੇ ਵਿੱਚ ਬੱਚੇ ਅਤੇ ਬੱਚੀ ਨੂੰ ਆਨੰਦਮਈ ਕਾਰਜਾਂ ਦੇ ਵਿੱਚ ਵੱਜਦੇ ਹੋਏ ਦੇਖ ਰਹੇ ਹਾਂ, ਉਹਨਾਂ ਦਾ ਜਿਹੜਾ ਜੀਵਨ ਹੈ ਉਹਦੀ ਸ਼ੁਰੂਆਤ ਹੋ ਰਹੀ ਹੈ, ਉਹਨਾਂ ਨੇ ਇਸ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਵਾਸਤੇ ਸਤਿਗੁਰ ਦੀ ਬਾਣੀ ਦਾ ਓਟ ਆਸਰਾ ਲੈਣਾ ਕੀਤਾ ਹੈ। ਇਸੇ ਤਰ੍ਹਾਂ ਆਪਾਂ ਆਪਣੇ ਅੰਤਰੀਵ ਜੀਵਨ ਦੇ ਵਿੱਚ ਵੀ ਦੇਖਣਾ ਵੀ ਸਾਡੀ ਸੁਰਤ ਸ਼ਬਦ ਦੇ ਨਾਲ ਕਿਵੇਂ ਜੁੜਦੀ ਹੈ ਅਤੇ ਕਿਵੇਂ ਸਾਡਾ ਪਾਰ ਬ੍ਰਹਮ ਦੇ ਨਾਲ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਸੋ ਨਾਲ ਨਾਲ ਆਪਾਂ ਗੁਰਮੁਖਾਂ ਪਾਸੋਂ ਅੰਮ੍ਰਿਤਮਈ ਕੀਰਤਨ ਵੀ ਸਰਵਣ ਕਰਨਾ ਹੈ ਔਰ ਬੜੇ ਪਿਆਰ ਦੇ ਨਾਲ ਸਤਿਗੁਰ ਦੀ ਗੁਰਬਾਣੀ ਦਾ ਜੋ ਆਨੰਦ ਹੈ ਉਸ ਨੂੰ ਪ੍ਰਾਪਤ ਕਰਨਾ ਹੈ ਅਤੇ ਬੱਚੇ ਅਤੇ ਬੱਚੀ ਵਾਸਤੇ ਇਹ ਸਿੱਖਿਆ ਹੈ, ਕੋਸ਼ਿਸ਼ ਕਰਨੀ ਹੈ ਕਿ ਸੰਸਾਰ ਦਾ ਜਿਹੜਾ ਖੇਲ ਹੈ ਇਹ ਵਿਚਾਰਾਂ ਦਾ ਖੇਲ ਹੈ ਅਤੇ ਕਾਲ ਦੇ ਦਾਇਰੇ ਦੇ ਵਿੱਚ ਆ ਕੇ ਵਿਚਾਰ ਬਣਦੇ ਨੇ ਅਤੇ ਵਿਚਾਰਾਂ ਦਾ ਟਕਰਾਅ ਹੁੰਦਾ ਹੈ। ਜਦੋਂ ਆਪਾਂ ਲਿਵ ਦੇ ਰਸਤੇ 'ਤੇ ਚੱਲਦੇ ਹਾਂ ਸਾਡੀ ਇੱਕ ਮਤ ਰਹਿੰਦੀ ਹੈ ਅਤੇ ਜਦੋਂ ਸਾਡੀ ਇੱਕ ਮਤ ਰਹਿੰਦੀ ਹੈ ਆਹ ਲੋਕ ਵੀ ਸਾਡਾ ਸੁਖੀ ਹੋ ਜਾਂਦਾ ਹੈ ਅਤੇ ਦਰਗਾਹ ਦੇ ਵਿੱਚ ਵੀ ਸਾਡਾ ਆਉਣਾ ਜਾਣਾ ਬਣ ਜਾਂਦਾ ਹੈ। ਸੋ ਇਸ ਵਾਸਤੇ ਕੋਸ਼ਿਸ਼ ਕਰਨੀ ਹੈ ਕਿ ਸੰਸਾਰ ਦੇ ਵਿੱਚ ਵਿਚਰਦੇ ਹੋਇਆਂ ਇਸ ਸੰਯੋਗ ਨੂੰ ਦਰਗਾਹ ਤੱਕ ਲੈ ਕੇ ਜਾਣ ਵਾਸਤੇ ਜਦੋਂ ਤੁਸੀਂ ਕਰਮ 'ਤੇ ਆਉਣਾ ਹੈ ਨਾਲ ਨਾਲ ਸਿਮਰਨ ਕਰਨਾ ਹੈ। ਮਹਾਰਾਜ ਕਹਿੰਦੇ ਸੇ ਸੰਯੋਗ ਕਰੋ ਮੇਰੇ ਪਿਆਰੇ ਜਿਤ ਰਸਨਾ ਹਰ ਨਾਮ ਉਚਾਰੇ। ਇਹ ਸੰਯੋਗ ਦੇ ਵਿੱਚ ਵਾਧਾ ਹੋਏਗਾ, ਨਾਲ ਨਾਲ ਪਿਆਰ ਬਣੇਗਾ ਦੁਨਿਆਵੀ ਔਰ ਨਾਲ ਨਾਲ ਮਾਲਕ ਦੇ ਨਾਲ ਸੁਰਤ ਜੁੜੇਗੀ। ਸੋ ਇਹ ਕੋਸ਼ਿਸ਼ ਕਰਨੀ ਹੈ। ਇਹਨੇ ਹੀ ਵਿਚਾਰ ਕਰਦੇ ਹੋਏ ਖਿਮਾ ਦੇ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।